जिहड़े ये नपुंसक ने नौजवान उन्हां दी थां ते जिहड़े इस वेले शुकराणू दिते जा रहे ने उह वी साडे जिहड़े प्रवासी वीर आ रहे ने उही दे रहे ने। वाह कमाल ही करती असीं पंजाबियां ने, यानी आप नपुंसक होने तो बाद बीज किन्हां दा गां तोड़ रहे हैं। इसे स्पीड नाल तुरदे रहे तां अज तो जिहड़ी तीसरी पीढ़ी सिर्फ तीजी पीढ़ी तक पहुँचदे आ, पंजाबियां दा अंश सिर्फ इक चौथाई रह जाणा जे उन्हां दे विच रहना ही नहीं, तां तुसीं आपे सोच लो एक पासे नपुंसक औरतां ते उस पासे मर्द भारी गिणती जिस हाल विच इस वेले दूजे सूबिआं तों आ के लोक वस रहे ने ते उन्हां दी अगों पैदावार जिवें पंजाबियां नालों तीन तों चार गुणा वध के प्रॉपर सरकारी 70,000 दे करीब करीब साडे आ चुके ने जो प्रवासी। ਉਹਨਾਂ ਦੇ ਵਿੱਚ ਔਸਤਨ ਇੱਕ ਦੇ ਘਰ ਵਿੱਚ ਪੰਜ ਜਾਂ ਮਤਲਬ 3-5 ਜੋ ਬੱਚੇ ਉਹਨਾਂ ਦੇ ਪੈਦਾ ਹੋ ਰਹੇ ਤੇ ਉਹ ਪੰਜਾਬੀ ਜਿਹੜੇ ਕਿ ਸਿਕੰਦਰ ਮੁਰੇ ਹਿੱਕ ਡਾ ਕੇ ਖੜ ਗਏ ਸੀਗੇ, ਇਹ ਉਹਨਾਂ ਦਾ ਖੂਨ ਹੈ ਜਿਨ੍ਹਾਂ ਨੇ ਬਾਬਰ ਨੂੰ ਜਾਬਰ ਵੀ ਦੱਸਿਆ। ਇਹ ਉਹ ਖੂਨ ਹੈ ਕਿ ਜਿਹੜੀ ਹਰ ਤਾਕਤ ਨਾਲ ਲੜਨ ਜਾਣਦੇ, ਜਿਹੜੇ ਸਤੀਰਾਂ ਤੋਂ ਨਹੀਂ ਟਹੇ, ਅੱਜ ਚਿੱਟੇ ਦੀਆਂ ਚੁਟਕੀਆਂ ਨੇ ਢਾ ਲਏ ਆ। ਨੌਜਵਾਨ ਮੁੰਡੇ ਕੁੜੀਆਂ ਬੇਸੁੱਧਕ ਸੜਕਾਂ ਦੇ ਉੱਤੇ ਲਿਟੇ ਪਏ ਆ, ਕੋਡੇ ਹੋਏ ਪਏ ਆ, ਉਹਨਾਂ ਨੂੰ ਆਪੇ ਦਾ ਨਹੀਂ ਪਤਾ। मैं खास करके नपुंसकता दे जावीए तो सवाल पूछना चाहुंना, जिहड़ियां औरतां हुण इस दे विच गलतान हो गईयां ने कि इहो जिही औलाद नूं जन्म देण, इस वेले सब तो वध पूरे भारत विचों जे असीं नपुंसकता दा शिकार लगना चाहिए तो भारत विचों पंजाबी पहले नंबर ते आ गए ने, जिथे ना सिर्फ औरतां मर्द जिहड़े हार्ड ड्रग अडिक्ट बन चुके ने ओह हमेशा लई नकारा हो चुके ने, दोबारा ठीक होण दे आसार नहीं हन। उहनूं रोकण वाला घर दे विच जां तां उहदी मां सी, जां उहदी भैण सी, जां उहदी घर वाली सी। हुण जदों असीं इह तस्वीर देखदे हां कि मां भी मुंडे नाल चिट्टा लैण लग पई है, कुड़ी भी चिट्टे दा टीका लाउंदी है ते नाल घर वाली भी लगी हुई है, ते इह स्थिति किवें पैदा होई कि उह औरतां भी इस आप खुद जिन्हां ने रोकणा सीगा जिन्हां ने टोकणा सी उह आप इस दलदल दे विच धस गईआं। बल्कि धीआं नूं इक वरतों वाली शह बना के आईलैट्स राहीं जिवें बाहर भेजीआं जांदीआं इक दरिया बना देना, ते जिस ढंग नाल उहनां नूं अजीब किस्म दी खुल देनी उस माहौल विच जिथे अगाह वधू सोच दे नाल उहनां नूं इह जोड़ दित्ता गया, समझा दित्ता गया कि बीबा जे तू उस तरह की सोसाइटी विच अपने आप नू किसे तरीके एडजस्ट करना है तो शराब या नशे तो बगैर तू हो ही नहीं सकती, जिन्नी घट कपड़िया विच अगां आएगी उन्नी ही तू अगां वधू दिसेगी। जरा सोचो खबरां की छपदियां ने, अपनिया ही धीआं नाल बलात्कार करता प्यो अखीर कानून दे शिकंजे, सगों उन्हां नू असीं नपुंसक बनाउण वल तुरे आ वीर नपुंसक। शायर नू किन्ना मजबूर हो के लिखना पिया होवेगा कि लगी नज़र पंजाब नू, कोई इहदी नज़र उतारो, लैके मिर्चा कौड़ियां इहदे सिर तों वारो। सत श्री अकाल, तुसीं वेख रहे हो रोज़ाना स्पोक्समैन, मैं नवजोत सिंह धालीवाल। एक रिपोर्ट दे जरिए एक खुलासा होया कि पिछले 6 महीनों च केवल औरतां जिहड़ियां नशा लैण ते वेचण दा काम करदियां ने उह 250 फड़ियां गईयां ने, और शायद हो सकदा है कि इस प्रोग्राम नूं पब्लिश होण तों बाद जां रिकॉर्ड होण तक इह आंकड़ा इस तों भी ज़्यादा वध गया होवे। और पिछले दिनां च जिहड़ियां तस्वीरां सामणे आईयां उहनां तस्वीरां ने दिल नूं झंझोड़ के रख दित्ता, हैरान करके रख दिता कि जिथे नौजवान मुंडे तो इस कम्मां दे विच पए, कुछ बच्चे जिहड़े आ पिछले दिनां जे सड़कां दे विच बेसुध नज़र आ रहे सी, ते हुण कुड़ियां जदों इस नूं करन तों बाद वेचण वाले काम च पै गईआं, उहनां ने एक सप्लाई चेन वड्डी बना ली। 250 तां उह ने जिहड़ी कि पुलिस दी गिरफ्त दे विच आ गईआं, जिहड़ी हले पुलिस दी अखां तों दूर ने उह किन्नियां हो सकदियां ने कोई अंदाज़ा नहीं। इह उह पंजाब है जिन्हें गामे वर्गे पहलवान जम्मे, जिन्हें सूरबीरां नूं, जिन्हें योध्यां नूं, जिन्हें राजयां महाराजयां नूं, जिन्हें फकरां फकीरां नूं, गुरुआं पीरां नूं जन्म दिता, जिथों वेद लिखे गए, किताब लिखे गए, जिथों सांझीवालता दी गल तुरी, जिथों पाणी दी आप दी गल तुरदी सी, फिर इस देश दा नाम पंजाब होया। ते अज जदों इस तरीके दा दरिया वह रहा है ते जितों कोई भी
ਜਿਹੜਾ ਹੈ ਉਹ ਵਾਂਝਾ ਨਹੀਂ ਰਹਿ ਰਿਹਾ ਜੇ ਤੋਂ ਕੋਈ ਬਚ ਨਹੀਂ ਪਾ ਰਿਹਾ ਤੇ ਇਹਦਾ ਅੰਜ਼ਾਮ ਕੀ ਹੋਊਗਾ ਇਹ ਇਹਦੀ ਤਸਵੀਰ ਜਿਹੜੀ ਬਹੁਤ ਡਰਾਵਣੀ ਹੈ ਅੱਜ ਇਸ ਬਾਬਤ ਗੱਲ ਕਰਾਂਗੇ ਬੜੇ ਉੱਘੇ ਲੇਖਕਾਂ ਨੇ ਔਰ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਡਾਕਟਰ ਨੇ ਡਾਕਟਰ ਹਰਸ਼ਿੰਦਰ ਕੌਰ ਹੋਰਾਂ ਦਾ ਸਵਾਗਤ ਕਰਾਂਗੇ ਮੈਡਮ ਸਤਿ ਸ਼੍ਰੀ ਅਕਾਲ ਜੀ ਰੋਜ਼ਾਨਾ ਸਪੋਕਸਮੈਨ ਤੇ ਤੁਹਾਡਾ ਸਵਾਗਤ ਹੈ ਬਹੁਤ ਧੰਨਵਾਦ ਜੀ ਤੇ ਜਿੰਨੇ ਵੀ ਸੁਣ ਵੇਖ ਸਕਦੇ ਨੇ ਸਾਰਿਆਂ ਨੂੰ ਬਹੁਤ ਬਹੁਤ ਨਿੱਕੀ ਸਤਿ ਸ਼੍ਰੀ ਅਕਾਲ ਇਹ ਪੰਜਾਬ ਦੀ ਦੁੱਖ ਦੀ ਰਗ ਹੈ ਸ਼ਾਇਦ ਕੋਈ ਇਸ ਨੂੰ ਨਾ ਵੇਖਣਾ ਚਾਹੁੰਦਾ ਹੋਵੇ ਪਰ ਮੁੱਖ ਮੋੜ ਕੇ ਇਸ ਸਥਿਤੀ ਇਸ ਆਲਮ ਤੋਂ ਬੇਖਬਰ ਨਹੀਂ ਹੋਇਆ ਜਾ ਸਕਦਾ 250 ਔਰਤਾਂ ਨਸ਼ਾ ਕਰਦੀਆਂ ਤੇ ਵੇਚਦੀਆਂ ਫੜੀਆਂ ਗਈਆਂ 6 ਮਹੀਨਿਆਂ 'ਚ ਭਵਿੱਖ ਕੀ ਹੈ ਇਸ ਪੰਜਾਬ ਦਾ ਥੋੜਾ ਜਿਹਾ ਪਿਛਾਂ ਤੋਂ ਜੇ ਇਜਾਜ਼ਤ ਦਿਓ ਮੈਂ ਸ਼ੁਰੂ ਕਰਨਾ ਚਾਹੁੰਦੀ ਹਾਂ ਬਤੌਰ ਇੱਕ ਮਨੋਵਿਗਿਆਨਿਕ ਸੋਚ ਤੋਂ ਵੇਖੋ ਜੇ ਥੋੜਾ ਜਿਹਾ ਧਿਆਨ ਕਰੋਗੇ ਕਿਸ ਤਰੀਕੇ ਦਾ ਮਾਹੌਲ ਕਿਸ ਤਰੀਕੇ ਦੀ ਸੋਚ ਉਸ ਸਮੇਂ ਹੋਵੇ ਉਸੇ ਅਨੁਸਾਰ ਬਹੁ ਗਿਣਤੀ ਲੋਕ ਉਸਦੇ ਨਾਲ ਜੁੜਦੇ ਨੇ ਸਾਲ ਵਜੋਂ ਹਿਟਲਰ ਦੇ ਸਮੇਂ ਯੂਥ ਦੇ ਵਿਰੁੱਧ ਇੱਕ ਸੋਚ ਸੀ ਐਸੀ ਤਗੜੀ ਕਿ ਜਿਸ ਢੰਗ ਜਾਂ ਬੇਹੂਦਗੀ ਨਾਲ ਉਹ ਮਾਰੇ ਗਏ ਇੱਕ ਚੁਫੇਰੇ ਇੱਕੋ ਹੀ ਸੀ ਇਹੀ ਗੱਲ ਕਿ ਇਹ ਲਹੂ ਪੀਣੇ ਨੇ ਇਹਨਾਂ ਨੂੰ ਮਾਰ ਮੁਕਾਉਣ ਹੁਣ ਇਸੇ ਤਰ੍ਹਾਂ ਅਗਾਂਹ ਤੁਰੀਏ ਜੇ ਸਾਡੀ ਆਜ਼ਾਦੀ ਦੀ ਸੀ ਤਾਂ ਨਿੱਕੇ ਤੋਂ ਨਿੱਕੇ ਘਰ ਦੇ ਅੰਦਰ ਵੀ ਇੱਕੋ ਜਜ਼ਬਾ ਇੱਕੋ ਮਾਹੌਲ ਜਿਸ ਤਰੀਕੇ ਦੀ ਸੋਚ ਫੈਲਾਈ ਗਈ ਸੀ ਉਹ ਸੀ ਕਿ ਅਸੀਂ ਮਰ ਮਿਟਣਾ ਇਹਦੇ ਲਈ ਬਿਲਕੁਲ ਇੰਝ ਹੀ ਤੁਸੀਂ ਜ਼ਿਕਰ ਕੀਤਾ ਉਦੋਂ ਮੈਂ ਪੁਰਾਣੇ ਸਮਿਆਂ 'ਚ ਜੇ ਤੁਹਾਨੂੰ ਲੈ ਚੱਲਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਸਨ ਜਾਂ ਤੁਸੀਂ ਨਲੂਏ ਦਾ ਇਹ ਧਰਤੀ ਜੇ ਅਸੀਂ ਗਿਣਦੇ ਹਾਂ ਤਾਂ ਉਸ ਸਮੇਂ ਦੀ ਸੋਚ ਵੀ ਉਸੇ ਅਨੁਸਾਰ ਸਾਡੇ ਜਿੰਨੇ ਵੀ ਪੈਦਾ ਹੁੰਦੇ ਸਨ ਉਹ ਯੋਧੇ ਉਸੇ ਸੋਚ ਦੇ ਅਨੁਸਾਰ ਆਪਣੇ ਆਪ ਨੂੰ ਢਾਲਦੇ ਰਹੇ ਜੀ ਮੌਜੂਦਾ ਹਾਲਾਤ ਵਿੱਚ ਜੇ ਲੈ ਆਈਏ ਪੰਜਾਬ ਨੂੰ ਜੇ ਮੈਂ ਇੱਕ ਛੋਟੇ ਜਿਹੇ ਸ਼ਬਦ ਵਿੱਚ ਜੇ ਲਪੇਟਣਾ ਚਾਹਾਂ ਅੱਜ ਦੇ ਦਿਨ ਬਤੌਰ ਡਾਕਟਰੀ ਪੱਖੋਂ ਜੀ ਤਾਂ ਨਪੁੰਸਕਤਾ ਦੇ ਵਿੱਚ ਮੋਰੀ ਮੋਟਾਪੇ ਦੇ ਸ਼ਿਕਾਰ ਦੇ ਵਿੱਚ ਮੋਰੀ ਜੀ ਤੇ ਫਿਰ ਜੇ ਅਸੀਂ ਵੇਖਣਾ ਚਾਹੀਏ ਡਰੱਗਸ ਦੀ ਯੂਸੇਜ ਦੇ ਵਿੱਚ ਉਹਦੇ ਵਿੱਚ ਵੀ ਹੌਲੀ ਹੌਲੀ ਮੋਰੀ ਤੇ ਜੇ ਅਸੀਂ ਗੱਲ ਕਰਨੀ ਚਾਹੀਏ ਇਹਨਾਂ ਦੇ ਵਿੱਚ ਜਿਸ ਢੰਗ ਨਾਲ ਬਲੱਡ ਪ੍ਰੈਸ਼ਰ ਤੇ ਸ਼ੂਗਰ ਦੀ ਬਿਮਾਰੀ ਵੱਧਦੀ ਜਾਂਦੀ ਉਹਦੇ ਚ ਵੀ ਮੁਰੀ ਤੇ ਹੁਣ ਜ਼ਰਾ ਸੋਚ ਵੱਲ ਤਬਦੀਲ ਕਰੀਏ ਸਾਡੀ ਸੋਚ ਜਿੱਥੇ ਇੱਕ ਆਪਾ ਵਾਰ ਦੇਣ ਵਾਲੇ ਤੋਂ ਤਬਦੀਲ ਹੁੰਦੀ ਹੁੰਦੀ ਸਾਡੇ ਖੰਭ ਕੁਤਰੇ ਗਏ ਜਿਵੇਂ ਕਿ ਅਸੀਂ ਮੈਂ ਇੱਕ ਨਿੱਕੀ ਜਿਹੀ ਗੱਲ ਉਹਦੇ ਤੋਂ ਵੀ ਅਗਾਂਹ ਤੋਰਦੀ ਹਾਂ ਕਿ ਆਮ ਤੌਰ ਤੇ ਕੁੱਕੜੀਆਂ ਜੇ ਰੱਖੀਆਂ ਹੋਣ ਨਾ ਮੁਰਗੀਆਂ ਤਾਂ ਉਹ ਉੱਡਦੀਆਂ ਨੇ ਤੇ ਲੋਕ ਉਹਨਾਂ ਉਹਦੇ ਪਰ ਕੁਤਰ ਦਿੰਦੇ ਨੇ ਤਾਂ ਕਿ ਉਹ ਇੱਕੋ ਹੀ ਥਾਂ ਤੇ ਬੈਠ ਕੇ ਅੰਡੇ ਦਿੰਦੀਆਂ ਰਹਿਣ ਤੇ ਉਹਦੇ ਚ ਚੀਕਾਂ ਮਾਰਨ ਵਾਲਾ ਸਿਰਫ ਇੱਕ ਮੁਰਗਾ ਹੀ ਹੁੰਦਾ ਜਦੋਂ ਉਹ ਦੇਖਦਾ ਵੀ ਇਹ ਚੀਜ਼ ਵਾਪਰ ਰਹੀ ਹੈ ਐਗਜੈਕਟਲੀ ਉਹੀ ਕੁਛ ਪੰਜਾਬ ਅੰਦਰ ਹਾਲ ਬਣਾ ਦਿੱਤਾ ਗਿਆ ਜਿੱਥੇ ਲੋਕਾਂ ਦੇ ਪਰ ਕੁਤਰੇ ਹੋਏ ਨੇ ਉਹ ਸਿਰਫ ਤੇ ਸਿਰਫ ਹਕੂਮਤ ਦੇ ਨਾਲ ਜੁੜੇ ਰਹਿਣਾ ਜਾਂ ਜੁੱਤੀ ਚੱਟ ਬਣਨ ਨੂੰ ਤਰਜੀਹ ਦੇਣੇ ਸ਼ੁਰੂ ਹੋ ਚੁੱਕੇ ਨੇ ਇਹ ਹੁਣ ਤੋਂ ਨਹੀਂ ਵਰਤਾਰਾ ਸਿਰਾਂ ਤੋਂ ਤੁਰਦਾ ਕਿਉਂਕਿ ਉਦੋਂ ਇਹ ਮਾਹੌਲ ਸਿਰ ਦਿੱਤਾ ਗਿਆ ਸੀ ਜਾਂ ਤੁਸੀਂ ਸਾਡੇ ਨਾਲ ਹੋ ਤੇ ਜਾਂ ਫਿਰ ਵਿਰੁੱਧ ਹੋ ਤੇ ਜੇ ਵਿਰੁੱਧ ਹੋ ਤੇ ਤੁਹਾਨੂੰ ਝੂਠੇ ਕੇਸ ਵੀ ਪਾਵਾਂਗੇ ਅੰਦਰ ਵੀ ਤਾੜਾਂਗੇ ਭਾਵੇਂ ਉਹ ਡਰੱਗ ਦੇ ਅੰਦਰ ਹੋਈਏ ਜਾਂ ਜਿਵੇਂ ਵੀ ਹੋਏ ਤੁਸੀਂ ਇਸ ਚ ਫਨਾਹ ਕਰ ਦਿੱਤੇ ਜਾਓਗੇ ਤੋ ਤੁਸੀਂ ਜਾਂ ਨਾਲ ਹੋ ਜਾਂ ਵਿਰੁੱਧ ਇਹ ਹੁਣ ਨਹੀਂ ਇਹ 15-20 ਸਾਲਾਂ ਤੋਂ ਵਰਤਾਰਾ ਲਗਾਤਾਰ ਤੁਰਦਾ ਆਉਂਦਾ ਉਸ ਮਾਹੌਲ ਵਿੱਚ ਜਿਵੇਂ ਹੁਣ ਡਰੱਗ ਦੀ ਯੂਸੇਜ ਸ਼ੁਰੂ ਹੋਈ ਜ਼ਰਾ ਸੋਚਿਓ ਖਬਰਾਂ ਕੀ ਛਪਦੀਆਂ ਵੀ ਆਪਣੀਆਂ ਹੀ ਧੀਆਂ ਨਾਲ ਬਲਾਤਕਾਰ ਕਰਦਾ ਪਿਓ ਅਖੀਰ ਕਾਨੂੰਨ ਦੇ ਸ਼ਿਕੰਜੇ ਚ ਫਿਰ ਜਿਸ ਢੰਗ ਨਾਲ ਅਸੀਂ ਇਸ ਵੇਲੇ 41% ਦੇ ਕਰੀਬ ਗਰੀਬ ਨਾਬਾਲਗ ਬੇਟੀਆਂ ਘਰਾਂ ਵਿੱਚ ਆਪਣਿਆਂ ਦੇ ਹੱਥੋਂ ਸਰੀਰਕ ਸ਼ੋਸ਼ਣ ਦਾ ਸ਼ਿਕਾਰ ਬਣ ਰਹੀਆਂ ਜੀ ਤੇ ਜਿਸ ਹਾਲ ਵਿੱਚ ਅਸੀਂ ਆਪਣੀਆਂ ਧੀਆਂ ਮਾਰ ਮਾਰ ਕੇ ਪਹੁੰਚ ਗਏ ਹਾਂ ਜ਼ਰਾ ਖਿਆਲ ਕਰਿਓ ਪੰਜਾਬ ਦੇ ਅੰਦਰ ਅਸਲੀਅਤ ਸੁਣਦਿਆਂ ਕੰਬ ਜਾਓਗੇ ਜੇ ਮੈਂ ਦੱਸਾਂਗੀ ਅੱਜ ਦੀ ਅੰਕੜੇ ਨੈਟ ਤੇ ਜੇ ਨਾਲ ਨਾਲ ਖੋਲ ਲਵੋ ਤਾਂ 2023 ਸਾਡੀ ਜਨਸੰਖਿਆ ਪੰਜਾਬ ਦੀ ਦੱਸੀ ਜਾਂਦੀ ਜੇ 3 ਕਰੋੜ ਤੇ 30 ਲੱਖ 50 ਲੱਖ ਦੇ ਕਰੀਬ ਕਰੀਬ 3 ਕਰੋੜ 50 ਲੱਖ ਦੇ ਕਰੀਬ ਕਰੀਬ ਅੱਜ ਦੀ ਅਸੀਂ ਅਗਸਤ 2023 ਜੋ ਇਸ ਵੇਲੇ ਅੰਕੜੇ ਸਰਕਾਰੀ ਦੱਸਦੇ
ਇਹਨਾਂ ਵਿੱਚ ਇਹਨਾਂ ਨੇ ਕਿਹਾ ਕਿ ਜਿਹੜੇ ਮਰਦ ਨੇ ਉਹ 1,60,00,000 ਨੇ ਤੇ 1,44,00,000 ਔਰਤਾਂ ਨੇ। ਇਹਨਾਂ ਵਿੱਚ ਹੁਣ ਮੈਂ ਤੁਹਾਨੂੰ ਥੋੜੀ ਜਿਹੀ ਗਿਣਤੀ ਦੱਸਦਿਆਂ ਕਿ 70,000 ਦੇ ਕਰੀਬ ਕਰੀਬ ਸਾਡੇ ਆ ਚੁੱਕੇ ਨੇ ਜੋ ਪ੍ਰਵਾਸੀ। ਉਹਨਾਂ ਦੇ ਵਿੱਚ ਔਸਤਨ ਇੱਕ ਦੇ ਘਰ ਵਿੱਚ, ਹੁਣ ਇਹ ਮੇਰਾ ਅੰਕੜਾ ਇੱਕ ਵੀ ਨਹੀਂ, ਜੇ ਇਹ ਤੁਸੀਂ ਨੈੱਟ ਫਰੋਲ ਸਕਦੇ ਹੋ, ਔਸਤਨ ਇੱਕ ਦੇ ਘਰ ਵਿੱਚ 3 to 5 ਜੋ ਬੱਚੇ ਉਹਨਾਂ ਦੇ ਪੈਦਾ ਹੋ ਰਹੇ ਤੇ ਔਸਤਨ ਪੰਜਾਬ ਦੇ ਵਿੱਚ 1। ਇਹ ਅੰਕੜੇ ਬਕਾਇਦਾ ਲਿਖਤੀ ਨੇ ਪਏ। ਹੁਣ ਇਹਨਾਂ ਸਾਰਿਆਂ ਦਾ ਨਿਚੋੜ ਜੇ ਕੱਢ ਲਓ, ਜਿਸ ਹਿਸਾਬ ਨਾਲ, ਜੇ ਇਹੀ ਹਿਸਾਬ ਨਾਲ ਇਹ ਆਬਾਦੀ ਤੁਰਦੀ ਰਹੀ, ਜਿੱਥੋਂ ਸੋਚ ਜਿਸ ਢੰਗ ਦੀ, ਨਾ ਸਿਰਫ ਡਰੱਗਸ ਰਾਹੀਂ, ਨਾ ਸਿਰਫ ਸ਼ਰਾਬ ਰਾਹੀਂ, ਬਲਕਿ ਧੀਆਂ ਨੂੰ ਇੱਕ ਵਰਤੋਂ ਵਾਲੀ ਸ਼ੈ ਬਣਾ ਕੇ ਆਈਲੈਟਸ ਰਾਹੀਂ ਜਿਵੇਂ ਬਾਹਰ ਭੇਜੀਆਂ ਜਾਂਦੀਆਂ, ਇੱਕ ਜ਼ਰੀਆ ਬਣਾ ਦੇਣਾ, ਤੇ ਜਿਸ ਢੰਗ ਨਾਲ ਉਹਨਾਂ ਨੂੰ ਅਜੀਬ ਕਿਸਮ ਦੀ ਖੁੱਲ ਦੇਣੀ ਉਸ ਮਾਹੌਲ ਵਿੱਚ, ਜਿੱਥੇ ਅਗਾਂਹ ਵਧੂ ਸੋਚ ਦੇ ਨਾਲ ਉਹਨਾਂ ਨੂੰ ਇਹ ਜੋੜ ਦਿੱਤਾ ਗਿਆ, ਸਮਝਾ ਦਿੱਤਾ ਗਿਆ ਕਿ ਬੀਬਾ ਜੇ ਤੂੰ ਉਸ ਤਰ੍ਹਾਂ ਦੀ ਸੋਸਾਇਟੀ ਵਿੱਚ ਆਪਣੇ ਆਪ ਨੂੰ ਕਿਸੇ ਤਰੀਕੇ ਐਡਜਸਟ ਕਰਨਾ ਤਾਂ ਸ਼ਰਾਬ ਜਾਂ ਨਸ਼ੇ ਤੋਂ ਬਗੈਰ ਤੂੰ ਹੋ ਹੀ ਨਹੀਂ ਸਕਦੀ। ਜਿੰਨੀ ਘੱਟ ਕੱਪੜਿਆਂ ਵਿੱਚ ਅਗਾਂਹ ਆਏਗੀ, ਓਨੀ ਹੀ ਤੂੰ ਅਗਾਂਹ ਵਧੂ ਦਿਸੇਗੀ। ਕਲੇਸ਼ ਔਲਾਦ ਕਰਕੇ, ਔਲਾਦ ਨਾ ਹੋਣ ਕਰਕੇ ਇਹ ਕਸੂਰ ਪਾਇਆ ਜਾਂਦਾ ਸੀਗਾ ਕਿ ਬੰਦਾ ਜਾਂ ਮੁੰਡਾ ਨਸ਼ੇ ਬਹੁਤ ਕਰਦਾ ਸੀ, ਸ਼ਰਾਬ ਦਾ ਸੇਵਨ ਕਰਦਾ ਸੀ, ਪਰ ਉਹਨੂੰ ਰੋਕਣ ਵਾਲਾ ਘਰ ਦੇ ਵਿੱਚ ਜਾਂ ਤਾਂ ਉਹਦੀ ਮਾਂ ਸੀ, ਜਾਂ ਉਹਦੀ ਭੈਣ ਸੀ, ਜਾਂ ਉਹਦੀ ਘਰ ਵਾਲੀ ਸੀ। ਹੁਣ ਜਦੋਂ ਅਸੀਂ ਇਹ ਤਸਵੀਰ ਦੇਖਦੇ ਹਾਂ ਕਿ ਮਾਂ ਵੀ ਮੁੰਡੇ ਨਾਲ ਚਿੱਟਾ ਲੈਣ ਲੱਗ ਪਈ ਹੈ, ਕੁੜੀ ਵੀ ਚਿੱਟੇ ਦਾ ਟੀਕਾ ਲਾਉਂਦੀ ਹੈ ਅਤੇ ਨਾਲ ਘਰ ਵਾਲੀ ਵੀ ਲੱਗੀ ਹੋਈ ਹੈ, ਅਤੇ ਇਹ ਸਥਿਤੀ ਕਿਵੇਂ ਪੈਦਾ ਹੋਈ ਕਿ ਉਹ ਔਰਤਾਂ ਵੀ ਇਸ ਆਪ ਖੁਦ ਜਿਨ੍ਹਾਂ ਨੇ ਰੋਕਣਾ ਸੀਗਾ, ਜਿਨ੍ਹਾਂ ਨੇ ਟੋਕਣਾ ਸੀ, ਉਹ ਆਪ ਇਸ ਦਲਦਲ ਦੇ ਵਿੱਚ ਧੱਸ ਗਈਆਂ? ਇਹ ਸਹਿ ਸੁਭਾਕੇ ਤਾਂ ਨਹੀਂ ਹੋਇਆ ਹੋਊਗਾ ਵੀਰੇ? ਜੇ ਘਰੇਲੂ ਹਿੰਸਾ ਦੇ ਅੰਕੜੇ ਜਾਣਨਾ ਚਾਹੁੰਦੇ ਹੋ ਨਾ, ਇਸ ਵੇਲੇ ਸਾਡੇ 71.8% ਨੇ ਜਿੱਥੇ ਔਰਤਾਂ ਘਰਾਂ ਦੇ ਵਿੱਚ ਮਾਰ ਵੀ ਸਹਿ ਰਹੀਆਂ ਨੇ, ਜਿੱਥੇ ਨਾ ਸਿਰਫ ਘਰੇਲੂ ਹਿੰਸਾ ਬਲਕਿ ਸਰੀਰਕ ਸ਼ੋਸ਼ਣ ਵੀ ਬਹੁਤ ਸਾਰੀ ਥਾਈ ਵੇਖਣ ਨੂੰ ਮਿਲਿਆ। ਜਿੱਥੇ ਨਾਬਾਲਗ ਬੇਟੀਆਂ ਦਾ ਮੈਂ ਹਾਲ ਦੱਸ ਹੀ ਦਿੱਤਾ, ਉਹਨਾਂ ਘਰਾਂ ਵਿੱਚ ਜਿੱਥੇ ਪਿਓ ਸ਼ਰਾਬੀ ਹੋਵੇ, ਮਾਂ ਦੀ ਕਿਸੇ ਵੀ ਥਾਂ ਤੇ ਚਲਦੀ ਨਾ ਹੋਵੇ, ਮੈਨੂੰ ਦੱਸ ਦਿਓ ਕਿ ਉਸ ਘਰ ਵਿੱਚ ਪੁੱਤਰ ਜਾਂ ਧੀ ਕਿਸ ਨੇ ਕਿਹੜੇ ਮਾਹੌਲ ਵਿੱਚ ਉਹਨਾਂ ਨੂੰ ਠੀਕ ਰਾਹ ਦਿਖਾਉਣਾ। ਉਹ ਮਾਂ ਜਿਹੜੀ ਆਪ ਜੂਝ ਰਹੀ ਜੇ ਮਾਰ ਕੁਟਾਈ ਨਾ, ਜਿਸ ਕੋਲ ਕਮਾਈ ਦਾ ਸਾਧਨ ਨਹੀਂ ਹੈ, ਤੇ ਜਿੱਥੇ ਅਸੀਂ ਹੱਟ ਹਰਾਮੀ ਬਣਾ ਦਿੱਤੇ ਗਏ ਮੁਫ਼ਤ ਖੋਰੀ ਦੇ ਨਾਲ ਕਿ ਹੁਣ ਆਟਾ ਫ੍ਰੀ ਜੇ, ਹੁਣ ਦਾਲ ਫ੍ਰੀ ਜੇ, ਹੁਣ ਯਾਨੀ ਅਸੀਂ ਇਸ ਕਦਰ ਆਪਣੇ ਆਪ ਨੂੰ, ਮੈਂ ਤਾਂ ਅੱਗੇ ਹੀ ਦੱਸਿਆ ਵੀ ਪਰ ਸਾਡੇ ਕੁਤਰੇ ਗਏ, ਤੇ ਉਹ ਕੁਤਰੇ ਹੋਏ ਪਰਾਂ ਦਾ ਹੀ ਨਤੀਜਾ ਕਿ ਅਸੀਂ ਉਸੇ ਥਾਂ ਤੇ ਜੁੱਤੀ ਚੱਟ ਬਣ ਕੇ ਬੈਠ ਚੁੱਕੇ ਹਾਂ ਹੁਕਮਰਾਨਾਂ ਦੇ, ਤੇ ਅਸੀਂ ਆਪਣੀ ਆਵਾਜ਼ ਨਹੀਂ ਕੱਢ ਸਕਦੇ। ਯਾਨੀ ਅਸੀਂ ਜਿਸ ਥਾਂ ਤੇ ਆਪਣੇ ਆਪ ਨੂੰ ਸਥਾਪਿਤ ਕਰਨਾ ਸੀ, ਵੇਖੋ ਨਾ, ਜੇ ਅਸੀਂ ਆਪਣਾ ਇਤਿਹਾਸ ਹੀ ਨਹੀਂ ਅਜੇ ਤਾਂ ਸਾਂਭ ਸਕੇ ਕਿ ਉਹ ਗੌਰਵਮਈ ਹੀਰੋ ਅਸੀਂ ਕਿਸੇ ਨੂੰ ਅਗਾਂਹ ਦੇ ਸਕਦੇ, ਕੋਈ ਕਿਵੇਂ ਕਿਸ ਮਾਹੌਲ ਵਿੱਚ ਟਲਦਾ। ਜਿਵੇਂ ਮੈਂ ਦੱਸਿਆ ਆਜ਼ਾਦੀ ਦਾ ਸਮਾਂ ਸੀ ਤਾਂ ਸਾਰੇ ਆਜ਼ਾਦੀ ਲਈ ਤਿਆਰ ਸਨ ਕਿ ਅਸੀਂ ਆਪਣਾ ਇਤਿਹਾਸ ਸਾਂਭ ਸਕੇ। ਖਿਮਾ ਕਰਿਓ ਕਿ SGPC ਨੇ ਆਪਣਾ ਉਹ ਜੋ ਉਹਨਾਂ ਦਾ ਰੋਲ ਸੀ ਉਹ ਪੂਰਾ ਨਿਭਾਇਆ। ਮੈਂ ਤਾਂ ਹੈਰਾਨ ਹਾਂ, ਮੈਂ ਆਪ ਜਾ ਕੇ ਦੇਖ ਕੇ ਆਈ ਹਾਂ ਕਿ ਅਸੀਂ ਅਜੇ ਤੱਕ ਇਹੀ ਗੱਲਾਂ ਕਰਦੇ ਰਹੇ ਹਾਂ ਕਿ ਸਾਡੇ ਜੀ ਜਰਨੈਲ ਜ਼ੋਰਾਵਰ ਸਿੰਘ ਸੀ ਨਾ, ਉਹਨੇ ਕਮਾਲ ਕਰ ਦਿੱਤੀ, ਤੇ ਹੁਣ ਤੁਸੀਂ ਜਾ ਕੇ ਵੇਖਿਓ ਕਿਸਨੇ ਇਤਿਹਾਸ ਸਾਂਭਣਾ, ਕਿਸਨੇ ਪਹੁੰਚਾਉਣਾ ਸੀ ਦੂਜਿਆਂ ਤੱਕ। ਇੰਨੀ ਕੁ ਗੱਲ ਨੀ ਅਸੀਂ ਪਹੁੰਚਾ ਸਕੇ ਕਿ ਜਿਸ ਸਮੇਂ ਦੀ ਇਹ ਗੱਲ ਕਰਦੇ ਨੇ ਉਹ ਭਾਈ 1836 ਵਿੱਚ ਤਾਂ ਜ਼ੋਰਾਵਰ ਸਿੰਘ ਮਰ ਵੀ ਗਿਆ ਸੀ, ਸ਼ਹੀਦ ਵੀ ਹੋ ਗਿਆ ਸੀ, ਤੇ ਜਿਸ ਨੂੰ ਅੱਜ ਡੋਗਰਾ ਵੀਰ ਕਹਿ ਕੇ ਪ੍ਰਮੋਟ ਕੀਤਾ ਜਾ ਰਿਹਾ। ਭਾਈ ਡੋਗਰਾ ਰਾਜ ਆਇਆ ਹੀ 1849 ਵਿੱਚ ਸੀ, ਤੇ ਉਹ ਕਿਸ ਤਰ੍ਹਾਂ ਡੋਗਰਾ ਰਾਜ ਹੋ ਗਿਆ? ਯਾਨੀ ਉਹ ਜਿਹੜਾ ਸੱਚਮੁੱਚ ਅਸੀਂ ਆਪਣਾ ਬਹਾਦਰ ਸਿੰਘ ਸਾਬਤ ਕਰਨਾ ਸੀ, ਉਹ ਸਾਰਾ ਕੁਛ ਸਾਡੇ ਤੋਂ ਖੁੱਸਦਾ ਪਿਆ। ਕਮਾਲ ਇਹ ਹੈ ਕਿ ਇਸ ਤੋਂ ਇਲਾਵਾ ਜੇ ਤੁਸੀਂ ਮੈਨੂੰ ਔਰਤਾਂ ਦਾ ਇਤਿਹਾਸ, ਦੇਖੋ ਨਾ, ਇੱਕ ਬੇਟੀ ਕਹਿੰਦੀ ਹੈ ਜੇ ਮੈਨੂੰ ਬੜਾ ਮਾਣ ਹੈ ਆਪਣੇ ਇਤਿਹਾਸ ਤੇ, ਮੈਨੂੰ ਉਂਗਲਾਂ ਤੇ ਗਿਣਾਈ ਵੀਰਾ ਕਿ ਕਿਹੜੇ ਗੁਰੂ ਘਰ ਚ
या किड़े एसजीपीसी वालों इस तरह का कोई प्रोग्राम शुरू किया हो जिथे साड़िया सिख विरांगणा सामने एक एग्जाम्पल बनिया हो कि भाई असी गल करते हैं तो गिणती दिया दो औरत गिण के चुप हो जाने कि साड़िया बेटिया किसनू अपना हीरो मन जे असी अज गल करिए मैं आप हाजर सा उत्थे गल एक नहीं अनेक बार की कि भाई साढ़े कोल इतिहास विच झात मार के वेखोगे ना तो हजारा ने अज तक तो तुसी ओ 300 औरतां कह तो दिने अमीर मनू की जेल विच सच जानी वीरा 11 साल धक्के खा खा के सिर्फ दो औरतां दे नाम है लभ सकी बीबी लक्षी ते बीबी सुभागी मैनू आप नू भी बाकी औरतां दे नाम नहीं पता असी आप ही दफन करता अपना इतिहास कि नहीं सी इहदी जरूरत कि एस जी पी सी साढ़े नौजवानों जेड़े अज बिल्कुल कोई भी अगे आगू ना दिसन कारण कदे सज्जे कदे खब्बे रुल रहे ने उन्हां दी ना तां कोई आवाज बनदा जे ना बांह फड़न नू है ते इक खला जे बहुत वड्डा साढ़े पंजाब विच इक ऐसे तगड़े आगू दा जिहड़ा अगां लंघ के इन्हां नौजवानों नू सही सेध दे सके इन्हां नू जान तो कुरबान हो जाण दा जज्बा पैदा कर सके ते इन्हां विच जिहड़ियां बेटियां ने उन्होंने किवें सही दिशा दिखाउणी जे किवें सही दशा दिखाउणी जे इस सारे का सारा मनफी है मैनू उंगलों से गिण देना साढ़े पंजाब विच किन्नियां कु बीबियां इस वेले प्रमोट कीतियां गईयां जिथे एस जी पी सी वालों जिन्हां नू ये कह सकीए कि हाँ जी इन्हां ने वाकई पंजाब लई काम कीता पंजाबीयत लई काम कीता इन्हां नू असीं प्रमोट करदे हां अगां लिजाउने हां पूरा जोर जेड़ा भी कोई सिर रत्ती मासा चकदा जे या पंजाब दे हक की आवाज चुकदा जे या इत्थों दे सिख इतिहास की गल करदा जे सवाए उन्हूं दबा देण दे और इस तों तां कीता की गया साडियां सिख संस्थावां जिन्हां विच्चों असीं इह सारियां नूं पढ़ा के उच्चे रुतबे दवा के असीं जिथे पहुंचा सकदे सां कि भाई तुसीं राज करो इह वेलड़पुणा छड्डो ਇਹ ਜਿਸ ਤਰੀਕੇ ਦੇ ਤੁਸੀਂ ਗਲਤ ਰਾਹ ਪੈ ਰਹੇ ਉਹਨੂੰ ਛੱਡ ਕੇ ਆਓ ਤੁਸੀਂ ਇਹ ਕੁਰਸੀਆਂ ਸਾਂਭੋ IAS ਬਣੋ IPS ਬਣੋ ਉਹਨਾਂ ਥਾਵਾਂ ਤੇ ਬਣੋ ਪਹੁੰਚੋ ਕਿਉਂ ਨਹੀਂ ਸਾਡੀਆਂ ਇਹੀ ਸਿੱਖ ਸੰਸਥਾਵਾਂ ਇਹਨਾਂ ਬੱਚਿਆਂ ਨੂੰ ਸਹੀ ਰਾਹ ਪਾਉਂਦੀਆਂ ਕਿ ਉਹ ਇਸ ਤਰ੍ਹਾਂ ਪੜ੍ਹ ਲਿਖ ਕੇ ਉੱਚੀਆਂ ਪਦਵੀਆਂ ਹਾਸਲ ਕਰਨ ਸਗੋਂ ਉਹਨਾਂ ਨੂੰ ਅਸੀਂ ਨਪੁੰਸਕ ਬਣਾਉਣ ਵੱਲ ਤੁਰੇ ਹਾਂ ਵੀ ਨਪੁੰਸਕ ਸੱਚ ਜਾਣੀ ਜੇ ਕਦੇ ਇਹ ਇਤਿਹਾਸ ਦੁਬਾਰਾ ਲਿਖਿਆ ਜਾਏਗਾ ਤਾਂ ਲਹੂ ਨਾਲ ਲਿਖਿਆ ਜਾਏਗਾ ਕਿਉਂਕਿ ਇਹ ਅਖੀਰ ਉਂਗਲ ਚੁੱਕੀ ਜਾਏਗੀ ਇਹਨਾਂ ਸਿਆਸਤਦਾਨਾਂ ਵੱਲ ਜਿਨ੍ਹਾਂ ਨੇ ਇਹ ਨਸ਼ੇ ਦਾ ਕਾਰੋਬਾਰ ਇੱਥੇ ਸ਼ੁਰੂ ਕੀਤਾ ਤੇ ਜਿਸ ਢੰਗ ਨਾਲ ਉਹਦੇ ਵਿੱਚ ਸਾਰਾ ਪੁਲਸੀ ਮਹਿਕਮਾ ਨਾਲ ਸ਼ਾਮਲ ਕੀਤਾ ਇਹ ਪੰਜਾਬ ਨੂੰ ਖੋਖਲਾ ਬਣਾਉਣ ਵਾਲੇ ਇਹੀ ਹੋਣਗੇ ਤੇ ਜੇ ਪੰਜਾਬੀ ਕਦੇ ਇਸ ਤਰ੍ਹਾਂ ਹੀ ਸਿਵਿਆਂ ਦੇ ਰਾਹ ਤੁਰੇ ਤਾਂ 100% ਇਹੀ ਕਸੂਰਵਾਰ ਹੋਣਗੇ ਜਦੋਂ ਤੋਂ ਆਪਾਂ ਗੱਲ ਸ਼ੁਰੂ ਕੀਤੀ ਹੈ ਤੁਸੀਂ ਦੋ ਦਫਾ ਜ਼ਿਕਰ ਕੀਤਾ ਨਪੁੰਸਕਤਾ ਦਾ ਪੰਜਾਬ ਦੀ ਨਪੁੰਸਕਤਾ ਦਾ उस कॉन्टेक्सट दे विच उस संदर्भ दे विच एक मैं सवाल पूछना चाहुंना ये वो पंजाबी जिहड़े कि सिकंदर मूहरे हिक डा के खड़ गए सीगे ये उन्हां दा खून है जिन्होंने बाबर नूं जाबर भी दसिया ये वो खून है कि जिहड़ी हर ताकत नाल लड़न जांदे जिहड़े सतीरां तों नहीं टहे अज चिट्टे दीआं चुटकियां ने ढा ले आ नौजवान मुंडे कुड़ियां बेसुधक सड़कां दे उत्ते लिटे पए आ कोडे होए पए आ उन्हां नूं आपे दा नहीं पता मैं खास करके नपुंसकता दे जावीए तों सवाल पुछणा चाहुंना जिहड़ियां औरतां हुण इस दे विच गलतान हो गईआं ने ਕਿਹੋ ਜਿਹੀ ਔਲਾਦ ਨੂੰ ਜਨਮ ਦੇਣਗੀਆਂ ਬਿਲਕੁਲ ਦੇਖੋ ਸੱਚਮੁੱਚ ਦਿਲ ਰੋਂਦਾ ਜਦੋਂ ਅਸੀਂ ਫਿਗਰਸ ਦੇਖਦੇ ਹਾਂ ਇਸ ਵੇਲੇ ਤਾਜ਼ੇ ਅੰਕੜੇ ਦੱਸਦੇ ਨੇ ਸਭ ਤੋਂ ਵੱਧ ਇਨਫਰਟੀਲਿਟੀ ਕੱਪ ਵਿੱਚ ਯਾਨੀ ਇਸ ਵੇਲੇ ਸਭ ਤੋਂ ਵੱਧ ਪੂਰੇ ਭਾਰਤ ਵਿੱਚੋਂ ਜੇ ਅਸੀਂ ਨਪੁੰਸਕਤਾ ਦਾ ਸ਼ਿਕਾਰ ਲੱਭਣਾ ਚਾਹੀਏ ਤਾਂ ਭਾਰਤ ਵਿੱਚੋਂ ਪੰਜਾਬੀ ਪਹਿਲੇ ਨੰਬਰ ਤੇ ਆ ਗਏ ਨੇ ਜਿੱਥੇ ਨਾ ਸਿਰਫ ਔਰਤਾਂ ਮਰਦ ਜਿਹੜੇ ਹਾਰਡ ਡਰੱਗ ਅਡਿਕਟਸ ਬਣ ਚੁੱਕੇ ਨੇ ਉਹ ਹਮੇਸ਼ਾ ਲਈ ਨਕਾਰਾ ਹੋ ਚੁੱਕੇ ਨੇ ਦੁਬਾਰਾ ਠੀਕ ਹੋਣ ਦੇ ਆਸਾਰ ਨਹੀਂ ਹਨ ਜਿਨ੍ਹਾਂ ਦੀ ਗਿਣਤੀ 1-2-3 ਨਹੀਂ 10 ਲੱਖ ਤੋਂ ਲਗਭਗ ਉੱਤੇ ਜੋ ਇਸ ਵੇਲੇ ਜਿਸ ਤਰੀਕੇ ਦੇ ਅੰਕੜੇ ਸਾਡੇ ਕੋਲ ਜਾਗਜ਼ਾਰ ਹੋ ਚੁੱਕੇ ਜਿਹੜੇ ਅਜੇ ਸਾਹਮਣੇ ਨਹੀਂ ਆਏ ਉਹ ਗਿਣਤੀ ਕਿਤੇ ਵੀ ਵੱਧ ਇਸ ਤੋਂ ਹੋਏਗੀ ਜ਼ਰਾ ਅੰਦਾਜ਼ਾ ਲਾ ਲਓ ਇਹਨਾਂ ਵਿੱਚੋਂ ਅੱਧੇ ਨੇ ਲਗਭਗ ਜਿਹੜੇ ਹਾਰਡ ਡਰੱਗ ਅਡਿਕਟਸ ਬਣ ਚੁੱਕੇ ਨੇ ਤੇ ਫਿਰ ਉਹਨਾਂ ਵਿੱਚੋਂ ਨਪੁੰਸਕਤਾ ਲਗਭਗ ਉਹਨਾਂ ਸਾਰਿਆਂ ਵਿੱਚ ਹੀ 100% ਦੇ ਕਰੀਬ ਕਰੀਬ ਹੋ ਚੁੱਕੀ ਹੈ ਜਿਹੜੇ ਇਹ ਹਾਰਡ ਡਰੱਗ ਅਡਿਕਟਸ ਨੇ ਉਹਨਾਂ ਵਿੱਚੋਂ ਵੀ ਭਰਾਵਾ ਜਦੋਂ ਅਜੇ ਤੁਸੀਂ ਅੰਕੜੇ ਵੇਖੋਗੇ ਨਾ ਜਿਹੜੇ ਅਸੀਂ ਦੱਸ ਨਹੀਂ ਸਕਦੇ
HIV पॉजिटिविटी किस हद नाल वधदी जांदी जे कि ब्लड डोनेशन लई जदों आंदे ने ना अद्धा अद्धा खून सुटना पैंदा नौजवानां दा क्योंकि उहनां विच HIV रोग दे उहदे अंश लभदे ने ते जिहड़े उहनां नूं असीं दस भी नहीं सकदे उहनां नूं पता ही नहीं हुंदा ते किस ढंग नाल उसे सदका TB दे वी उहनां नूं केसिस नाल शुरू हो चुके ने। सो इहनां दे जिस ढंग नाल इह हौली हौली सत्थर विछणे ने ना पंजाब विच तां जिस ढंग नाल मैं पहले ही दस चुकी हां भारी गिणती जिस हाल विच इस वेले दूजे सूबिआं तों आ के लोक वस रहे ने ते उहनां दी अगों पैदावार जिवें पंजाबीआं नालों 3 तों 4 गुणा वध के अंगे प्रॉपर सरकारी उहनां दी है ਤਾਂ ਜੇ ਇਸੇ ਸਪੀਡ ਨਾਲ ਇਹ ਵੀ ਸਰਕਾਰੀ ਅੰਕੜੇ ਨੇ ਇਸੇ ਸਪੀਡ ਨਾਲ ਤੁਰਦੇ ਰਹੇ ਤਾਂ ਅੱਜ ਤੋਂ ਜਿਹੜੀ ਤੀਸਰੀ ਪੀੜ੍ਹੀ ਸਿਰਫ ਤੀਜੀ ਪੀੜ੍ਹੀ ਤੱਕ ਪਹੁੰਚਦਿਆਂ ਪੰਜਾਬੀਆਂ ਦਾ ਅੰਸ਼ ਸਿਰਫ 1/4 ਰਹਿ ਜਾਣਾ ਜੇ ਉਹਨਾਂ ਦੇ ਵਿੱਚ ਰਹਿਣਾ ਹੀ ਨਹੀਂ ਤਾਂ ਤੁਸੀਂ ਆਪੇ ਸੋਚ ਲਓ ਇੱਕ ਪਾਸੇ ਨਪੁੰਸਕ ਔਰਤਾਂ ਤੇ ਉਸ ਪਾਸੇ ਮਰਦ ਤੇ ਦੂਜੀ ਗੱਲ ਜ਼ਰਾ ਹੋਰ ਧਿਆਨ ਦੇਣਾ ਇਹਨਾਂ ਵਿੱਚ ਅਸੀਂ ਜਿਸ ਤਰੀਕੇ ਦੇ ਇਸ ਵੇਲੇ ਮੁੰਡਾ ਹੋਣ ਲਈ ਟੈਸਟੋਸਟੇਰੋਨ ਦੇ ਰਹੇ ਹਾਂ ਸਾਡੇ ਕੋਲ ਹੀ ਜਿਹੜੇ ਵੀ ਪੈਦਾ ਹੋ ਰਹੇ ਨੇ ਅਜੇ ਅਗਾਂਹ ਵੀ ਚੱਲਿਓ ਜਿਹੜੇ ਇਹ ਨਪੁੰਸਕ ਨੇ ਨੌਜਵਾਨ ਉਹਨਾਂ ਦੀ ਥਾਂ ਤੇ ਜਿਹੜੇ ਇਸ ਵੇਲੇ ਸ਼ੁਕਰਾਣੂ ਦਿੱਤੇ ਜਾ ਰਹੇ ਨੇ ਉਹ ਵੀ ਸਾਡੇ ਜਿਹੜੇ ਪ੍ਰਵਾਸੀ ਵੀਰ ਆ ਰਹੇ ਨੇ ਉਹੀ ਦੇ ਰਹੇ ਨੇ ਵਾਹ ਕਮਾਲ ਹੀ ਕਰਤੀ ਅਸੀਂ ਪੰਜਾਬੀਆਂ ਨੇ ਯਾਨੀ ਆਪ ਨਪੁੰਸਕ ਹੋਣ ਤੋਂ ਬਾਅਦ ਬੀਜ ਕਿਹਨਾਂ ਦਾ ਅਗਾਂਹ ਤੋਰ ਰਹੇ ਹਾਂ ਸਿਰਫ ਇਸ ਲਾਲਚ ਨੂੰ ਸਾਨੂੰ ਮੁੰਡਾ ਚਾਹੀਦਾ ਭਾਈ ਉਹ ਮੁੰਡੇ ਦੇ ਵਿੱਚ ਪੰਜਾਬੀ ਪੁਣੇ ਦੇ ਅੰਸ਼ ਨਹੀਂ ਹਨ ਤੇ ਤੀਜੀ ਪੁਸ਼ਤ ਤੇ ਤੁਸੀਂ ਗਾਇਬ ਹੋ ਤੇ ਉਹ ਗਿਣਤੀ ਸੋਚ ਲਓ ਜਿਹੜੀ 3 ਗੁਣਾ ਜਾਂ 4 ਗੁਣਾ ਵੱਧ ਸਾਡੇ ਤੋਂ ਅੱਗੇ ਤੁਰੀ ਜਾਂਦੀ ਜੇ ਸੋਚਦੇ ਹੋ ਅੱਜ ਤੋਂ ਜ਼ਰਾ 10 ਵਰੇ ਬਾਅਦ ਜਿਹੜੇ ਅੱਜ ਫਿਰਦੇ ਨੇ ਇੱਥੇ ਹੁਣ ਵੀ ਤੁਹਾਨੂੰ ਮੈਂ ਦੱਸ ਰਹੀ ਹਾਂ ਅੱਜ ਦੇ ਅੰਕੜੇ ਨੇ ਜਿਹੜਾ ਲਗਭਗ 70,000 ਨੇ ਇੰਟੂ ਕਰ ਲਿਓ ਫਿਰ ਤੁਸੀਂ ਜਦੋਂ ਇਹਨਾਂ ਦੀ ਤੀਸਰੀ ਪੀੜ੍ਹੀ ਆਣੀ ਜੇ ਸਾਡਾ ਪੰਜਾਬੀ ਤਾਂ ਦਿਖਣਾ ਨਹੀਂ ਜਿਹੜੇ ਹਾਰਟ ਡਰੱਗ ਅਡਿਕਟ ਤੇ ਉਦੋਂ ਤੱਕ ਮਰ ਖੱਪ ਗਏ ਹੋਣੇ ਨੇ ਜਿਹੜੇ ਠੀਕ ਠਾਕ ਨੇ ਉਹ ਇੱਥੋਂ ਨਿਕਲ ਚੁੱਕੇ ਉਹ ਖਾਲੀ ਥਾਂ ਛੱਡ ਗਏ ਤਾਂ ਫਿਰ ਇੱਥੇ ਕਿਸ ਨੇ ਸਾਂਭਣਾ ਜਿੱਥੇ ਸਿੱਖੀ ਦੇ ਪ੍ਰਚਾਰ ਜਾਂ ਪ੍ਰਸਾਰ ਵਿੱਚ ਤਾਂ ਅਸੀਂ ਨੈਗੇਟਿਵ ਹੀ ਹਾਲ ਤੇ ਪਹੁੰਚ ਚੁੱਕੇ ਹਾਂ ਹੈ ਹੀ ਨਹੀਂ ਉੱਥੇ ਕ੍ਰਿਸਚੈਨਿਟੀ ਕਿਵੇਂ ਖੰਭ ਖਿਲਾਰ ਰਹੀ ਹੈ ਤੁਸੀਂ ਉਹਦੇ ਵਿੱਚ ਪੰਜਾਬ ਦਾ ਕੀ ਅੱਗੇ ਆਉਣ ਵਾਲੇ ਸਮੇਂ ਨੂੰ ਦੇਖ ਸਕਦੇ ਹੋ ਮੇਰਾ ਖਿਆਲ ਜੇ ਨਹੀਂ ਦੇਖਣਾ ਚਾਹੁੰਦੇ ਜੇ ਅਜੇ ਵੀ ਨਕਾਰਨਾ ਚਾਹੁੰਦੇ ਹਾਂ ਤਾਂ ਫਿਰ ਅਸੀਂ ਉਹੀ ਕਬੂਤਰ ਹਾਂ ਜੋ ਅੱਖਾਂ ਬੰਦ ਕਰਕੇ ਬੈਠੇ ਹਾਂ ਅਸੀਂ ਕਰਨਾ ਕੁੱਝ ਨਹੀਂ ਚਾਹੁੰਦੇ ਪਰ ਬਿੱਲੀ ਨੇ ਛੱਡਣਾ ਨਹੀਂ ਜੇ ਉਹਨੇ ਖਤਮ ਕਰ ਹੀ ਦੇਣਾ ਜੀ ਤੁਹਾਡੇ ਜ਼ਰੀਏ ਤੁਹਾਡੀ ਇਸ ਜਿਹੜੀ ਅਪਰੋਚ ਦੇ ਜ਼ਰੀਏ ਅਸੀਂ ਤਾਂ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ ਉਹ ਬਾਕੀ ਇਹਨਾਂ ਦੀ ਮਰਜ਼ੀ ਆ ਪਰ ਅਪੀਲ ਜ਼ਰੂਰ ਇਹ ਕਰਾਂਗੇ ਕਿ ਇਸ ਕੋੜ ਨੂੰ ਪੰਜਾਬ ਦੀ ਜੜ ਪੰਜਾਬ ਦੇ ਵਿੱਚ ਕੋੜ ਦੀ ਜੜ ਵੱਢ ਦਿਓ ਨਹੀਂ ਤਾਂ ਇਹਨੇ ਪੰਜਾਬੀਆਂ ਦੀ ਜੜ ਜਿਹੜੀ ਹੈ ਉਹ ਵੱਢ ਦੇਣੀ ਹੈ ਅਤੇ ਮੈਂ ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਕੱਢ ਕੇ ਗੱਲਬਾਤ ਪੂਰੇ ਪੰਜਾਬ ਅਤੇ ਲੋਕਾਂ ਲਕਾਈ ਦੇ ਨਾਲ ਕੀਤੀ ਸਤਿ ਸ਼੍ਰੀ ਅਕਾਲ ਜੀ ਸੋ ਇਹ ਸਨ ਡਾਕਟਰ ਹਰਸ਼ਿੰਦਰ ਕੌਰ ਜਿਨ੍ਹਾਂ ਨੇ ਬਹੁਤ ਹੈਰਾਨ ਕਰਨ ਵਾਲੇ ਅੰਕੜੇ ਤੁਹਾਡੀ ਸਭ ਦੀ ਨਜ਼ਰ ਕੀਤੇ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਹੁਤਾ ਲੰਬਾ ਨਹੀਂ ਪੰਜਾਬੀਆਂ ਦੀ ਨਸਲ ਹੀ ਖਤਮ ਹੋ ਜਾਣੀ ਹੈ ਤੁਹਾਡੇ ਅੰਸ਼ ਹੀ ਜਦੋਂ ਤੁਹਾਡੇ ਸ਼ੁਕਰਾਣੂਆਂ ਦੇ ਵਿੱਚ ਨਹੀਂ ਰਹੇ ਤਾਂ ਫਿਰ ਤੁਸੀਂ ਕਿਹਦੇ ਉੱਤੇ ਮਾਣ ਕਰੋਗੇ ਕਿ ਕਿਹੜੇ ਕਿਹਨਾਂ ਨੂੰ ਆਪਣੀ ਉਹ ਸੂਰਮਗਤੀ ਦੇ ਕਿੱਸੇ ਸੋਹਲੇ ਸੁਣਾਓਗੇ ਜਿਹਦਾ ਇੱਕ ਸਭ ਤੋਂ ਵੱਡਾ ਕਾਰਨ ਇਹ ਪੰਜਾਬ ਨੂੰ ਘੁਣ ਵਾਂਗੂ ਚਿੰਬੜਿਆ ਆਏ ਦਿਨ ਅੰਦਰੋਂ ਖੋਖਲਾ ਕਰ ਰਿਹਾ ਤੁਹਾਡਾ ਇਹ ਨਸ਼ਾ ਹੈ ਜਿਹਨੂੰ ਤੁਸੀਂ ਆਪਣਾ ਗਹਿਣਾ ਬਣਾ ਕੇ ਆਪਣੇ ਨਾਲ ਇਸ ਕਦਰ ਲਾ ਲਿਆ ਕਿ ਸੜਕਾਂ ਦੇ ਵਿੱਚ ਚਾਹੇ ਕੋਈ ਆਟੋ ਵਾਲਾ ਜਾਂ ਕੋਈ ਗੱਡੀ ਵਾਲਾ ਹਰ ਦੂਜੇ ਤੀਜੇ ਬੰਦੇ ਦੀ ਜੇਬ ਦੇ ਵਿੱਚੋਂ ਸਰਿੰਜ ਲੱਭ ਰਹੀ ਹੈ ਔਖਾ ਹੈ ਔਰ ਇਸ ਦੇ ਉੱਤੇ ਜ਼ਰੂਰ ਸੋਚਣਾ ਹੋਵੇਗਾ ਇਹ ਕੋਈ ਸਿਆਸੀ ਮੁੱਦਾ ਨਹੀਂ ਇਹ ਕੋਈ ਸਿਆਸੀ ਲੜਾਈ ਨਹੀਂ ਇਹ ਸਾਰਿਆਂ ਦੀ ਇੱਕ ਸਾਂਝੀ ਲੜਾਈ ਹੈ ਔਰ ਇਹ ਮੁਲਕ ਪੱਧਰ ਹੀ ਨਹੀਂ ਦੁਨੀਆ ਪੱਧਰ ਦੇ ਉੱਤੇ ਬਹੁਤ ਵੱਡੀ ਇੱਕ ਜੰਗ ਹੈ ਬਹੁਤ ਵੱਡੀ ਲੜਾਈ ਹੈ ਜਿਹਨੂੰ ਜਿੱਤਣਾ ਹੋਵੇਗਾ ਜ਼ਿੰਦਗੀ ਦੀ ਜੰਗ ਹਾਰਨ ਤੋਂ ਪਹਿਲਾਂ ਮੈਨੂੰ ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ।